यार की करिए ना यार, मैं तो कर रहा हूं। चलो नेक्स्ट कर लो, मनी पास कर यार। एक मिनट एक मिनट, हेलो चलो नेक्स्ट कर लो, मनी पास कर यार। एक मिनट एक मिनट, जिहड़ा साइबर फ्रॉड जिहड़ा हुंदा उहदे विच सानूं जिहड़ी इनफॉर्मेशन मिली सी उहदे विच एस एच ओ डिवीजन नंबर 8 जिहड़ा नीरज ते जसरूप जिहड़े साडे आई पी एस ऑफिसर है ते तुषार गुप्ता, इन्हां दी अगवाई दे विच इक असीं इत्थे रेड कीता मोतीनगर दे विच। इत्थे जिहड़े कहिंदा इलीगल जिहड़ा इहनूं कॉल सेंटर टाइप उह चल रिहा सी जिहदे विच ऑनलाइन फ्रॉड करदे सी। फ्रॉड ये बेसिकली US सिटीजनज़ दे नाल मजोरिटी है जिहड़ा वो करदे सी। उहदे च इह आ वी उहनां नूं इह इहनां दा इक हजे इहनां दी इनिशियल पुछगिछ ते आया वी इक इहनां दा जिहड़ा हैगा अगे मेन हैगा वो दिल्ली है। उहदे विचों इह बल्क जिहड़ा उत्थों दे सिटीजनज़ नूं इक ईमेल करदे सी, ईमेल दे नाल उहदे विच करके उहनां नूं जदों वार वार ईमेल च करदे सी वी तुहाडा उहदे विच आ इनफॉर्मेशन है तुहाडी बैंक नाल रिलेटड हुंदे आ, फिर उहनां नूं कुछ नंबरों विचों कॉल करते, कॉल करके उन्होंने कहें भी थोड़ी जी है तुम यहोजी ईमेल आई हैं तो तुम अगे किसी ना शेयर ना करो, जो थोड़ा जी इनफॉर्मेशन किसी ना शेयर नहीं करनी, जिमें ऑल जिमें बैंक ऑप्शन करके तो पेपाल का विचों कर बन के जोड़े रिप्रेजेंटेटिव उन्होंने कॉल करते। फिर उन्होंने विचों ही इस कह के भी तुम ए करो भी थोड़ा हूँ ये खतरा है कि बहुत सारे बंदे इलीगल कॉल करे, ऑनलाइन जो हैक हो सकता, तुम आपके बैंक के जाके उन्हों आपका जी कुछ पैसे विड्रा कर लो, तो उतों के बैंक ऑफिशल्स में भी ना दस्यो जी, क्योंकि वो भी हो सकता है कि तुहाडे इस फ्रॉड के जिहड़े नाल मिले होन, उन्हां तो पैसे कढ़ा के फिर उन्होंने ये अकाउंट नंबर दे देंदे सी, जां बिटकॉइन का कह देंदे सी, जां पेपाल राही कह देंदे सी, जां इहदे च जिहड़े गिफ्ट कार्ड्स है उहदे लैके भी आह तुसीं गिफ्ट कार्ड लै लो, जिहड़ा बिटकॉइन दे विच जिहड़ा नंबर देंदे सीगे जां होर सी उस पासे ट्रांसफर करन लई उह अगे हैक करके आपदे विच ट्रांसफर कर लैंदे सी, तो जिहड़े गिफ्ट कार्ड देंदे सी उन्हां तों नंबर लैके, तो जिवें किसी नूं कहिंदे वी तुसीं जाके आपदा जल्दी 1,000-2,000 रुपया डॉलर दा जिहड़े उहदे विचों कढ़ा लो, किसी नूं 200 कहता, किसी नूं 500 कहता, ज़्यादा उहदे च हैगा उहनूं पुछ के। इहदे विच विच इक इह करदे सी, इक इहनां ने फॉर्म बनाया होया सी, फॉर्म उहनूं कहिंदे सी उहनां नूं जदों जिहड़ा इहनूं लगदा सीगा वी इह कस्टमर फस सकदा जिहड़ा, उहनूं कहिंदे सी फॉर्म भर के आपदी बैंक डिटेल दिओ, जदों बैंक डिटेल होगी फिर उहनां नूं जदों अद्धी इनफॉर्मेशन उहनां तों ही भरा लैंदे सी ते फिर उन्होंने ऑनलाइन ठगते सी। ये जिहड़ा पिछले 2.5 महीने तो ये जिहड़ा चल रहा सी इत्थे लुधियाने दे विच इहनूं असीं बस्ट कीता, इहदे विच बहुत सारियां होर एजेंसीज़ की भी असीं मदद लवेंगे, दिल्ली पुलिस नूं भी इनफॉर्म करांगे, इन्हां दे दसण मुताबक इन्हां नूं लोकेशन नहीं पता पर इन्हां दे दसण मुताबक लुधियाना दिल्ली इन्हां दा मेन हब सी, उहदा कोई सबसिडरी जां सेकेंडरी जिहड़ा इत्थों दा इह स्टेशन सीगा। ते मैनूं लगदा वी बहुत सारे अमेरिकन सिटीजनज नूं जिन्हां नूं इत्थे कॉल सेंटर दे नां ते जिहड़ा उहनूं ठगी मारी जा रही सी ते असीं उहनूं रोकण च कामयाब। देखो हजे पार्ट ऑफ इनवेस्टिगेशन है, इह इहनां नूं लेट नाइट असीं इहदा रेड कीता, हजे भी तुसीं देखिया इनवेस्टिगेशन चल रही है, बाहरों असीं चंडीगढ़ों साइबर सैल तों फलौर तों ते जिहड़े साडे साइबर टैक जिहड़े साडे मुलाजम आ उहनां नूं असीं इहदे विच लाया कि सारियां चीज़ां दी डिटेल वर्कआउट कीती जावे, इहनां नूं असीं कोर्ट च पेश करांगे, हजे इन्हां दी जदों फॉर्मल अरैसट करके तो इन्हों कोर्ट च पेश करके इन्हों का रिमांड लवेंगे। टोटल 13 बंदे असीं इन्हों कीते आ, इहदे विच जिहड़ी होर तुहानूं शेयर करना चाहूँगा इहदे विच असीं 8 कंप्यूटर 18 मोबाइल फोन
ਤੇ ਲਗਭਗ ਇਹਦੇ ਚ 1,70,000 ਰੁਪਿਆ ਕੁਛ ਅਮਾਊਂਟ ਸਵੇਰੇ ਇਹਨਾਂ ਦੇ ਲਗਭਗ ਕਿੰਨੇ ਵਜੇ ਚਾਰ ਸਵੇਰੇ 4 ਵਜੇ ਇਹਨਾਂ ਨੂੰ ਇੱਕ ਬੰਦਾ ਡਿਲੀਵਰ ਕਰਨ ਆਇਆ ਸੀ ਕੁਛ ਦੇ ਅਕਾਊਂਟ ਦੇ ਪੈਸੇ ਇਹਨਾਂ ਦੇ ਕੋਲੇ ਆ ਗਏ ਸੀ ਜਿਹੜੇ ਉਸ ਘੰਟਿਆਂ ਦੇ ਤੇ ਉਹਦੇ ਵਿੱਚੋਂ ਜਿਹੜਾ ਕੋਈ 1,70,000 ਰੁਪਇਆ ਜਦੋਂ ਇੱਥੇ ਡਿਲੀਵਰ ਕਰਨ ਆਇਆ ਸੀ ਇਹਨਾਂ ਨੂੰ ਜਿਹੜਾ ਇਹਨਾਂ ਨੇ ਵੰਡਣਾ ਸੀ ਤੇ ਉਹ ਬੰਦੇ ਨੂੰ ਅਸੀਂ ਪੈਸੇ ਦੇਣ ਆਇਆ ਜੀ ਇੱਥੇ ਕਾਬੂ ਕਰ ਲਿਆ ਨਹੀਂ ਇਹਦੇ ਵਿੱਚੋਂ ਹਜੇ ਨਾ ਜੀ ਇਹਦੇ ਚੋਂ ਕੌਣ ਇਹਨਾਂ ਦਾ ਮੇਨ ਸੀ ਕਿਹੜਾ ਸੈਕੰਡਰੀ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਹੁਤ ਸਾਰੀਆਂ ਹਜੇ ਇਹਦੀਆਂ ਮੋਸਟ ਪ੍ਰੋਬਬਲੀ ਕਿਉਂਕਿ ਉੱਥੇ ਦਿਨ ਹੁੰਦਾ ਆਪਣੇ ਰਾਤ ਹੁੰਦੀ ਹੈ ਮੋਸਟ ਪ੍ਰੋਬਬਲੀ ਇਹ ਰਾਤ ਨੂੰ ਚੱਲਦਾ ਸੀਗਾ ਬਿਲਡਿੰਗ ਹਜੇ ਦੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਇਹਨਾਂ ਨੇ ਮਾਲਕ ਬਿਲਡਿੰਗ ਵਾਲੇ ਨੂੰ ਦੱਸਿਆ ਸੀ ਕਿ ਨਹੀਂ ਦੱਸਿਆ ਸੀ ਉਹਨੂੰ ਨੋਰਮਲ ਕਾਲ ਸੈਂਟਰ ਦਾ ਨਾਂ ਦੇ ਕੇ ਕੀਤਾ ਸੀ ਉਹਦੀ ਇਨਵੋਲਵਮੈਂਟ ਹੈਗੀ ਹੈ ਕਿ ਨਹੀਂ ਹੈਗੀ ਦੈਟਸ ਏ ਡਿਫਰੈਂਟ ਸਟੋਰੀ ਜਿਹੜੀ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਹੈ ਇੱਕ ਲੁਧਿਆਣਾ ਟੀਮ ਨੇ ਬਹੁਤ ਹੀ ਜਿਹੜਾ ਇੱਕ ਯੂਨੀਕ ਟਾਈਪ ਦਾ ਜਿਹੜਾ ਇਹ ਕੇਸ ਹੈ ਜਿਹੜਾ ਕਿ ਮੈਨੂੰ ਲੱਗਦਾ ਲਗਭਗ ਪੰਜਾਬ ਦਾ ਪਹਿਲਾ ਕੇਸ ਹੀ ਹੋਣਾ ਇਸ ਲੈਵਲ 'ਤੇ ਜਿਹੜਾ ਹੋ ਰਿਹਾ ਜਿਹਦੇ 'ਚ 13 ਬੰਦੇ ਇਨਵੋਲਵਡ ਆ ਔਨਲਾਈਨ ਜਿਹੜੇ ਅਮੈਰੀਕਨ ਸਿਟੀਜ਼ਨ ਨਾਲ ਠੱਗੀ ਵੱਜੀ ਜਾ ਰਹੀ ਹੈ ਇਹਨਾਂ ਦੇ ਵਿੱਚੋਂ ਇਹਨਾਂ ਦੇ ਕਾਫੀ ਜਿਹੜੇ ਉਸ ਲੈਵਲ 'ਤੇ ਤੁਸੀਂ ਦੇਖਿਆ ਯੰਗ ਹੈ ਪੜ੍ਹੇ ਲਿਖੇ ਆ ਮੈਨੂੰ ਲੱਗਦਾ ਈਜ਼ੀ ਮਨੀ ਸ਼ੋਰਟਕੱਟ ਟੂ ਮਨੀ ਅਤੇ ਲਿਓਡ ਜਿਹੜੀ ਹੈ ਮਨੀ ਦੇ ਲਈ ਉਹਦੇ ਲਈ ਕਰਕੇ ਇਹੀ ਕਾਰਨ ਹੋਊਗਾ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਹੀਂ ਹਜੇ ਤੱਕ ਜਿਹੜਾ ਸਾਡੇ ਕੋਲ ਆਇਆ US ਦਾ ਹੀ ਆਇਆ ਹੋਰ ਕਿਹੜੇ ਕਿਹੜੇ ਯੂਰੋਪੀਅਨ ਕੰਟਰੀਜ਼ ਨੂੰ ਕਰਦੇ ਸੀ ਹਜੇ ਇਹਨਾਂ ਦੀ ਹੁਣ ਸਾਡੇ ਜਿਹੜੇ ਐਕਸਪਰਟਸ ਆ ਰਹੇ ਆ ਕੰਪਿਊਟਰ ਅਨੈਲਿਸਿਸ ਕਰਾਂਗੇ ਇਹਨਾਂ ਦੇ ਮੋਬਾਈਲ ਅਨੈਲਿਸਿਸ ਕਰਾਂਗੇ ਹੋਰ ਪੁੱਛ ਗਿੱਛ ਆਊਗੀ ਜਿਵੇਂ ਜਿਵੇਂ ਹੋਰ ਡਿਟੇਲ ਆਊਗੀ ਮੋਸਟ ਪ੍ਰੋਬਬਲੀ ਅਸੀਂ ਕੱਲ੍ਹ 1,70,000 ਨਾ ਨਾ ਇੱਕ ਦਿਨ ਦਾ ਨਹੀਂ ਇਹ ਤਾਂ ਸ਼ਾਇਦ ਹੋ ਸਕਦਾ ਕੁਛ ਪਾਰਟ ਪੇਮੈਂਟ ਹੋਵੇ ਨਹੀਂ ਇਹਦੇ ਬਾਰੇ ਜੀ ਤੁਸੀਂ ਨਹੀਂ ਨਹੀਂ ਅਸੀਂ ਦੇਖੋ ਇਹਨੂੰ ਇਹਦੇ ਗੈਸ ਨਹੀਂ ਕਰ ਸਕਦੇ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਰਾਤ ਦੇ ਵਿੱਚ ਇਹਨਾਂ ਨੂੰ ਉਸ ਹੁਣ ਇਹਦੇ 'ਚੋਂ ਕਿੰਨੇ ਉਸ ਟਾਈਮ ਦੇ ਸੀ ਕਿੰਨੇ ਬਾਅਦ ਦੇ ਸੀ ਕਿੰਨੀ ਪੇਮੈਂਟ ਕਰਨ ਆਇਆ ਸੀ ਇਹ ਵੀ ਇੱਥੇ ਅਫਸਰ ਬੈਠੇ ਰਹੇ ਬਾਹਰ ਕਿਸੇ ਨੂੰ ਨਹੀਂ ਪਤਾ ਲੱਗਣ ਦਿੱਤਾ ਇੱਥੇ ਚੁੱਪ ਕਰਕੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਕ ਉਹਨਾਂ ਦੇ ਇੱਕ ਸਾਥੀ ਨੇ ਆਉਣਾ ਮਨੀ ਡਿਲੀਵਰ ਕਰਨ ਆਉਣਾ ਅਸੀਂ ਇਹਦੀ ਡੈਪਥ ਵਿੱਚ ਜਾਣਾ ਚਾਹੁੰਦੇ ਸੀ ਇੱਥੇ ਹੀ ਬੈਠੇ ਰਹੇ ਜਦੋਂ ਉਹ ਥੱਲੋਂ ਐਂਟਰ ਹੋਇਆ ਤਾਂ ਉਹਨਾਂ ਨੇ ਫੜ ਲਿਆ ਇਹਦੇ ਵਿੱਚ ਇਹਦੀ ਜਿਹੜੀ ਟੀਮ ਹੈ ਤੁਸ਼ਾਰ ਗੁਪਤਾ ਅਤੇ ਜਸਰੂਪ ਅਤੇ ਨੀਰਜ ਆ ਜਿਹੜੇ ਇਹਨਾਂ ਨੇ ਪਰਫੈਕਟ ਇਹਨਾਂ ਨੇ ਕੰਮ ਕੀਤਾ ਬਾਕੀ ਵੀ ਸਾਰੀ ਟੀਮ ਬਿਲਕੁਲ 100% ਇਹਨਾਂ ਦਾ ਸਾਥੀ ਸੀ ਜਿਹੜੇ ਹਾਂਜੀ ਜਿਹੜੇ ਪੈਸੇ ਬਿਟਕੋਇਨ ਰਾਹੀਂ ਅਤੇ ਜਿਹੜੇ ਗਿਫਟ ਕਾਰਡ ਹੈ ਜਿਹਨਾਂ ਰਾਹੀਂ ਹੁੰਦੇ ਆ ਕਿਉਂਕਿ ਇਹ ਇੱਕ ਛੋਟਾ ਫਰੋਡ ਨਹੀਂ ਹੈਗਾ ਗਾ ਜਿਹੜਾ ਬੈਠਾ ਇੱਥੇ ਆਪਾਂ ਨੂੰ 8 ਕੰਪਿਊਟਰ ਫੜ ਕੇ ਅਤੇ 18 ਮੋਬਾਈਲ ਫੜ ਕੇ ਅਸੀਂ ਇਹ ਨਹੀਂ ਕਹਿ ਸਕਦੇ ਇੱਥੇ ਬੇਸਡ ਹੈ ਔਨਲਾਈਨ ਹਜੇ ਇਹਨਾਂ ਦੇ ਬੰਦੇ ਕੌਣ ਸੀ ਇਹ ਸੈਕੰਡਰੀ ਹੈ ਇਹਦੇ ਵਿੱਚ ਮੇਨ ਜਿਹੜਾ ਸੈਂਟਰ ਸੀ ਜਿੱਥੋਂ ਬਲਕ ਈਮੇਲ ਜਾਂਦੀਆਂ ਸੀ ਉਹ ਦਿੱਲੀ ਤੋਂ ਆਪਰੇਟ ਹੁੰਦਾ ਸੀ ਅਸੀਂ ਇਹਨਾਂ ਤੋਂ ਹਜੇ ਇਹ ਕਹਿੰਦੇ ਸਾਨੂੰ ਲੋਕੇਸ਼ਨ ਨਹੀਂ ਪਤਾ ਪਰ ਜਿਵੇਂ ਜਿਵੇਂ ਪਤਾ ਲੱਗੂਗਾ ਅਸੀਂ ਦਿੱਲੀ ਪੁਲਿਸ ਨਾਲ ਵੀ ਨਹੀਂ ਕੰਪਲੇਂਟ ਨਹੀਂ ਆਈ ਸੀ ਜੀ ਇਹ ਸਾਡੀ ਇਨਫੋਰਮੇਸ਼ਨ ਇੱਕ ਹੋਰ ਤੁਹਾਡੇ ਨਾਲ ਮੈਂ ਗੱਲ ਕਰਨਾ ਜਦੋਂ DG ਪੰਜਾਬ ਨਾਲ ਇਸ ਗੱਲ ਨੂੰ ਸ਼ੇਅਰ ਕੀਤਾ ਅਤੇ ਉਹਨਾਂ ਨੇ DGP ਪੰਜਾਬ ਇਸ ਗੱਲ 'ਤੇ ਬੜੇ ਖੁਸ਼ ਹੋਏ ਆ ਅਤੇ ਉਹਨਾਂ ਨੇ ਜਿਹੜੇ ਅਫਸਰ ਨੇ ਇਹਦੇ ਚੰਗਾ ਕੰਮ ਕੀਤਾ ਜਿਹੜੀ ਡਿਟੇਲ ਕੀਤੀ ਹੈ ਉਹਨਾਂ ਨੇ DG ਡਿਸਕ ਦੇਣ ਦਾ ਉਹਨਾਂ ਨੇ ਕਿਹਾ ਕੇਸ ਰਿਕਮੈਂਡ ਕਰਕੇ ਭੇਜੋ ਇਹਨਾਂ ਦੀ ਮੰਡੇ ਨੂੰ ਉਸ ਅਫਸਰ ਦੀ ਉਹਦੇ ਵਿੱਚੋਂ ਜਿਹੜਾ DG ਡਿਸਕ ਵੀ ਉਹਨਾਂ ਨੂੰ ਜਿਹੜੀ ਮਿਲੂਗੀ ਅਤੇ ਬਾਕੀ ਟੀਮ ਨੂੰ ਜਿਹੜੇ ਕਲਾਸ 2 ਨਹੀਂ ਟੈਕਨੀਕਲ ਸਾਡੇ ਅਫਸਰ ਬੜੇ ਐਜੂਕੇਟਿਡ ਹੈ ਨਹੀਂ ਇਹਨਾਂ ਨੇ ਨਹੀਂ ਸਾਈਬਰ ਕੋਰਸਿਸ ਕੀਤੇ ਹੋਏ ਆ ਇਹਨਾਂ ਨੇ ਅਦਰਵਾਈਜ਼ ਅਵੇਅਰ ਹੈ ਅਸੀਂ ਉਸ ਗੱਲ ਨੂੰ ਹੋਰ ਬਸ ਕਰਨ ਲਈ ਅਸੀਂ ਫਲੋਰ ਤੋਂ ਅਤੇ ਚੰਡੀਗੜ੍ਹ ਤੋਂ ਅਸੀਂ ਆਪਦੀ ਹੋਰ ਟੀਮ ਨੂੰ ਵੀ ਬਣਾਇਆ ਕਿਉਂਕਿ ਇਹਦਾ ਇਹਦਾ ਸਿਸਟਮ ਹੁੰਦਾ ਕੰਪਿਊਟਰ ਨੂੰ ਕਿਵੇਂ ਕਬਜ਼ੇ 'ਚ ਲੈਣਾ ਇਵੇਂ ਚੱਕ ਕੇ ਅਸੀਂ ਦੂਜੀ ਕੇਸ ਪ੍ਰੋਪਰਟੀ ਵਾਂਗੂ ਨਹੀਂ ਲੈ ਲੈਂਦੇ ਉਹਨਾਂ ਦੀ ਸਮਝ ਦੇ ਮੁਤਾਬਕ ਕਿਵੇਂ ਇਹਨੂੰ ਸੀਲ ਕਰਨਾ ਕਿਵੇਂ ਐਵੀਡੈਂਸ ਨੂੰ ਕਲੈਕਟ ਕਰਨਾ ਇਹ ਲੰਮਾ ਟਾਈਮ ਹੈ ਵੀ ਵਿਲ ਵਰਕ ਔਨ ਇਟ ਹਜੇ ਤੱਕ ਜਿਹੜਾ ਇਹਨਾਂ ਨੇ ਦੱਸਿਆ ਇਹਨਾਂ ਦੇ ਐਡਰੈਸ ਵੇਰੀਫਾਈ ਕਰਾਂਗੇ ਹਜੇ ਮੋਬਾਈਲ ਵੇਰੀਫਾਈ ਕਰਾਂਗੇ ਇਹਨਾਂ ਨੇ ਸਾਰਿਆਂ ਨੇ ਕਿਹਾ ਸੀ ਲੁਧਿਆਣੇ ਦੇ ਨਹੀਂ 100% ਇਹਨਾਂ ਦੇ ਆਪਦੇ ਬੈਂਕ ਅਕਾਊਂਟ ਹੋਣੇ ਆ ਹਜੇ ਇਹਨੂੰ ਕਹਿ ਦਿਓ ਬੜੀ ਇਨੀਸ਼ੀਅਲ ਸਟੇਜ 'ਤੇ ਆ ਤੁਸੀਂ ਉੱਥੇ ਜਿੱਥੇ ਫੜੇ ਉੱਥੇ ਆ ਗਏ ਅਸੀਂ ਤੁਹਾਡੀ ਕੁਛ ਇਨਫੋਰਮੇਸ਼ਨ ਸ਼ਾਮ ਤੱਕ ਸ਼ੇਅਰ ਕਰਾਂਗੇ ਕੁਛ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੈ ਤੁਹਾਨੂੰ ਕੱਲ੍ਹ ਤੱਕ ਸ਼ੇਅਰ ਕਰਾਂਗੇ ਪਰ ਇੰਨਾ ਹੁਣ ਕਹਿ ਸਕਦੇ ਹਾਂ ਇੱਕ ਬੜਾ ਵੱਡਾ ਜਿਹੜਾ ਕਿ ਇੱਕ 7 ਸੀ ਮਤਲਬ 7 ਸਮੁੰਦਰੋਂ ਪਾਰ ਬੈਠ ਕੇ ਇੱਕ ਜਿਹੜਾ ਉਹਦੇ ਨਾਲ ਇੱਕ ਫਰੋਡ ਹੋ ਰਿਹਾ ਸੀ ਅਤੇ ਉਹ ਫਰੋਡ ਨੂੰ ਅਸੀਂ ਰੋਕਣ 'ਚ ਕਾਮਯਾਬ ਹੋਏ ਜਿਹੜੀ ਇਹ ਜਿਹੜਾ ਜਿਹੜਾ ਇੱਥੇ ਕਾਲ ਸੈਂਟਰ ਅਸੀਂ ਫੜਿਆ ਆਰ ਕੇ ਰੋਡ ਅਤੇ ਚੀਮਾ ਚੌਂਕ ਦੇ ਕੋਲੇ ਅਤੇ ਮੋਤੀ ਨਗਰ ਮੈਨੂੰ ਲੱਗਦਾ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ।